ਅਤੇ ਹੁਣ ਅੱਜ ਕੱਲ੍ਹ ਖਾਸ ਕਰ ਦਿੱਲੀ ਅਤੇ ਮੈਟਰੋਪੋਲੀਟਨਸ ਵਿੱਚ ਇੱਕ ਕਲਟ ਬਹੁਤ ਉੱਭਰ ਰਹੀ ਹੈ, ਗੁਰੂ ਜੀ। ਆਪਾਂ ਗੱਡੀਆਂ ਦੇ ਪਿੱਛੇ ਵੀ ਦੇਖਦੇ ਹਾਂ ਗੁਰੂ ਜੀ ਲਿਖਿਆ ਹੁੰਦਾ ਵਾਈਟ ਕਲਰ ਤੋਂ, ਇੱਕ ਲੈਫਟ ਸਾਈਡ 'ਤੇ ਓਮ ਹੁੰਦਾ ਅਤੇ ਰਾਈਟ ਸਾਈਡ 'ਤੇ ਇੱਕ ਓਂਕਾਰ ਹੁੰਦਾ। ਅਤੇ ਪਿੱਛੇ ਕੰਟਰੋਵਰਸੀ ਵੀ ਹੋਈ ਸੀ ਉਹਨਾਂ ਦੇ ਫੋਲੋਅਰ ਵੱਲੋਂ, ਇੱਕ ਪਾਸੇ ਬਾਣੀ ਚੱਲ ਰਹੀ ਹੈ ਅਤੇ ਉਹ ਡਾਂਸ ਕਰ ਰਹੇ ਨੇ, ਅਤੇ ਫਿਰ ਦਿੱਲੀ ਕਮੇਟੀ ਨੇ ਇਸ 'ਤੇ ਐਕਸ਼ਨ ਵੀ ਲਿੱਤਾ ਸੀਗਾ। ਅਤੇ ਜਿਹੜੀ ਕਮੇਟੀ ਦੇ ਉਹਨਾਂ ਦੇ ਪ੍ਰਬੰਧਕ ਦੇ ਬੰਦੇ ਆਏ ਸੀਗੇ ਮਾਫ਼ੀ ਮੰਗਣ ਦਿੱਲੀ ਕਮੇਟੀ 'ਚ, ਉਹ ਵੀ ਸਿੱਖ ਸੀਗੇ, ਪਗੜੀ ਤਾਂ ਆਏ ਸੀਗੇ ਜ਼ਿਆਦਾਤਰ। ਇਹ ਕਲਟ ਦਾ ਫਿਰ ਕੀ ਪਿਛੋਕੜ ਹੈ? ਦੇਖੋ, ਨਿਰਮਲ ਸਿੰਘ ਨਾਂ ਦਾ ਵਿਅਕਤੀ ਸੀ ਜਿਹਨੇ ਸ਼ੁਰੂ ਕੀਤਾ, ਮਲੇਰਕੋਟਲੇ ਦਾ ਰਹਿਣ ਵਾਲਾ ਸੀ। ਡੁਗਰੀ ਨਹੀਂ, ਮਲੇਰਕੋਟਲੇ ਦੇ ਨਾਲ ਹੀ ਪਿੰਡ ਹੈ, ਹੋ ਸਕਦਾ ਡੁਗਰੀ ਉਹਦਾ ਨਾਂ ਹੋਵੇ, ਪਰ ਮਲੇਰਕੋਟਲੇ ਦੇ ਇਲਾਕੇ ਦਾ ਸੀ ਇਹ। ਸਿੱਖਾਂ ਦੇ ਵਿੱਚ ਜਿਹੜਾ ਕੇਸਾਂ ਦੀ ਬੇਅਦਬੀ ਕਰ ਦਿੰਦਾ ਉਹਨੂੰ ਪਤਿਤ ਕਹਿੰਦੇ ਨੇ, ਅਸੀਂ ਉਹਨੂੰ ਸਟੇਜ 'ਤੇ ਨਹੀਂ ਚੜ੍ਹਨ ਦਿੰਦੇ। ਗੁਰਦੁਆਰੇ ਦੇ ਵਿੱਚ ਉਹਨੂੰ ਸਟੇਜ ਦੇ ਉੱਤੇ ਕੋਈ ਬੋਲਣਾ ਕਰਨਾ ਜਿਹੜਾ ਮਨਾ ਹੀ ਹੈ। ਤੁਸੀਂ ਕਿਹਾ ਵੀ ਉੱਥੇ ਸਿੱਖ ਸਨ ਜਿਹੜੇ ਆਏ ਸਨ, ਉਹ ਕਿਹੋ ਜਿਹੇ ਸਿੱਖ ਨੇ ਜਿਹੜੇ ਕਿ ਪਤਿਤ ਦੇ ਮਗਰ ਲੱਗ ਕੇ ਅਤੇ ਉਹਨੂੰ ਮੱਥੇ ਟੇਕ ਰਹੇ ਨੇ? ਉਹਦੀ ਤਾਂ ਮੌਤ ਹੋ ਗਈ ਕਿ ਉੱਥੇ ਵੀ ਗੁਰਬਾਣੀ ਨਾਲ ਹੀ ਜੋੜਿਆ ਜਾਂਦਾ। ਦੇਖੋ, ਗੁਰਬਾਣੀ ਨਾਲ ਜੋੜਨ ਦਾ ਮਤਲਬ ਹੁੰਦਾ ਗੁਰਬਾਣੀ ਦੇ ਸਿਧਾਂਤ ਨਾਲ ਜੋੜਨਾ। ਅੱਜ ਜਿੰਨੇ ਡੇਰੇ ਨੇ, ਭਾਵੇਂ ਭੁਲੇਖਾ ਪਾਊ ਅਤੇ ਭਾਵੇਂ ਪੂਰਨ ਗੁਰੂ ਡਾਮਾਲੇ, ਇਹ ਦੋਨੋਂ ਹੀ ਗੁਰਬਾਣੀ ਦਾ ਰਟਨ ਕਰਾ ਰਹੇ ਨੇ, ਗੁਰਬਾਣੀ ਦੀ ਪੂਜਾ ਕਰਾ ਰਹੇ ਨੇ। ਜਦੋਂ ਅਸੀਂ ਗੁਰੂ ਜੀ ਦੇ ਡੇਰੇ 'ਚ ਦੇਖਦੇ ਹਾਂ, ਇੱਥੇ ਪਹਿਲੇ ਕੀ ਹੁੰਦਾ ਹੈ, ਇੱਥੇ ਇੱਕ ਪਾਸੇ ਸ਼ਿਵਲਿੰਗ ਵੀ ਹੈਗਾ ਜਿਹੜਾ ਉਹਨਾਂ ਦਾ ਮਰੋਲੀ ਦੇ ਵਿੱਚ ਇਹਨਾਂ ਦਾ ਜਿਹੜਾ ਵੱਡੇ ਮੰਦਿਰ ਦੇ ਨਾਂ ਤੋਂ ਜਾਣਿਆ ਜਾਂਦਾ ਹੈ। ਆਈ ਥਿੰਕ 2002 ਦੇ ਵਿੱਚ ਉੱਥੇ ਉਹਨਾਂ ਨੇ ਸਟੈਬਲਿਸ਼ ਕੀਤਾ ਸੀ। ਇੱਕ ਪਾਸੇ ਸ਼ਿਵਲਿੰਗ ਹੈ, ਦੂਜੇ ਪਾਸੇ ਗੁਰੂ ਨਾਨਕ ਸਾਹਿਬ ਦੀ ਫੋਟੋ ਵੀ ਹੈ, ਗੁਰਬਾਣੀ ਵੀ ਚੱਲ ਰਹੀ ਹੈ ਅਤੇ ਸ਼ਿਵ ਦੇ ਮੰਤਰ ਵੀ ਚੱਲ ਰਹੇ ਨੇ। ਹੁਣ ਇਸ 'ਤੇ ਮੈਨੂੰ ਇਹ ਹੈਰਾਨੀ ਹੋ ਰਹੀ ਕਿ ਕੋਈ ਸਿੱਖ ਇੰਸਟੀਟਿਊਸ਼ਨ ਜਾਂ ਕੋਈ ਅਕਾਲ ਤਖਤ ਜਾਂ ਕੋਈ ਕਮੇਟੀ ਇਸ 'ਤੇ ਸੁਮੋਟੋ ਕਿਉਂ ਨਹੀਂ ਲੈਂਦੀ ਕਿ ਇੱਕ ਪਾਸੇ ਸ਼ਿਵਲਿੰਗ ਹੈ ਅਤੇ ਦੂਜੇ ਪਾਸੇ ਗੁਰੂ ਨਾਨਕ ਸਾਹਿਬ ਦੀ ਫੋਟੋ, ਬੇਸ਼ੱਕ ਕਾਲਪਨਿਕ ਫੋਟੋ ਹੈ ਪਰ ਗੁਰਬਾਣੀ ਜੀ ਉੱਥੇ ਵੀ ਚੱਲ ਰਹੀ ਹੈ ਅਤੇ ਉੱਥੇ ਡਾਂਸ ਵੀ ਕੀਤਾ ਜਾ ਰਿਹਾ। ਹੁਣ ਜੇ ਇਹਨਾਂ ਨੂੰ ਅਕਲ ਹੋਵੇ ਉੱਥੇ ਜਾਣ ਵਾਲਿਆਂ ਨੂੰ, ਜਿਹੜੇ ਸਿੱਖੀ ਸਰੂਪ ਵਾਲੇ ਨੇ, ਮੈਂ ਉਹਨਾਂ ਦੀ ਗੱਲ ਕਰ ਰਿਹਾ, ਜੇ ਅਕਲ ਹੋਵੇ ਅਤੇ ਜਿਹੜੀ ਉੱਥੇ ਗੁਰਬਾਣੀ ਪੜ੍ਹ ਰਹੇ ਹੋ, ਉਹ ਗੁਰਬਾਣੀ ਤਾਂ ਕਹਿੰਦੀ ਹੈ, ਭਗਤ ਨਾਮਦੇਵ ਜੀ ਦਾ ਸ਼ਬਦ ਹੈ, ਪਾਂਡੇ ਤੁਮਾਰਾ ਮਾਹ ਦਿਓ ਸੋ ਵੀ ਆਵਤ ਦੇਖਿਆ ਥਾ, ਮੋਦੀ ਕੇ ਘਰ ਖਾਣਾ ਖਾਇਆ ਵਾਕਾ ਬੇਟਾ ਮਾਰਿਆ ਥਾ। ਉਹ ਕਹਿੰਦੇ ਨੇ ਵੀ ਤੇਰਾ ਮਾਹ ਦਿਓ ਵੇਖਿਆ ਸੀ, ਇੰਨਾ ਕ੍ਰੋਧ ਹੈ ਉਹਦੇ ਵਿੱਚ, ਤੁਸੀਂ ਉਹਨੂੰ ਪਰਮਾਤਮਾ ਕਰਕੇ ਪੂਜੀ ਜਾਂਦੇ ਹੋ, ਉਹਦੇ ਵਿੱਚ ਤਾਂ ਇੰਨਾ ਕ੍ਰੋਧ ਹੈ ਕਿ ਮੋਦੀ ਦੇ ਘਰ ਰੋਟੀ ਖਾਣ ਲਈ ਗਿਆ, ਉਹਨੂੰ ਰੋਟੀ ਦਾ ਸਵਾਦ ਨਹੀਂ ਆਇਆ, ਵੀ ਠੀਕ ਨਹੀਂ ਬਣੀ, ਅਤੇ ਗੁੱਸੇ 'ਚ ਆ ਕੇ ਉਹਦਾ ਪੁੱਤਰ ਮਾਰ ਦਿੱਤਾ। ਗੁਰਬਾਣੀ ਦੇ ਵਿੱਚ ਸ਼ਿਵ ਨੂੰ ਰਿਜੈਕਟ ਕੀਤਾ ਗਿਆ, ਸਾਰੇ ਦੇਵੀ ਦੇਵਤਿਆਂ ਨੂੰ ਕੋਈ ਮਾਨਤਾ ਨਹੀਂ ਦਿੱਤੀ ਗਈ, ਜਿਹੜੇ ਮੰਨਦੇ ਨੇ ਉਹ ਆਪਣੇ ਧਰਮ 'ਚ ਮੰਨਣ, ਲੇਕਿਨ ਗੁਰਬਾਣੀ ਜਿਹੜੀ ਹੈ ਇਹਨੂੰ ਸਾਰੇ ਮਿਥਕ ਕਰੈਕਟਰ ਮੰਨਦੀ ਹੈ। ਸੋ ਜੇ ਗੁਰਬਾਣੀ ਨੇ ਸ਼ਿਵ ਨੂੰ ਰਿਜੈਕਟ ਕੀਤਾ, ਜਿਵੇਂ ਤੁਸੀਂ ਦੱਸਿਆ ਮਹਾਂ ਪਾਂਡੇ ਤੁਮਰਾ ਮਾਂ ਦਿਓ ਸੋ ਵੀ ਆਪ ਦੇਖਿਆ ਥਾ, ਮਤਲਬ ਇੱਕ ਰਿਜੈਕਟਡ ਬੰਦੇ ਵਾਂਗੂ ਜਿਵੇਂ ਹਾਂ ਵੀ ਦੇਖਿਆ ਐਵੇਂ, ਅਤੇ ਦੂਜੇ ਬੰਨੇ ਇੱਕ ਪਾਸੇ ਓਮ, ਦੂਜੇ ਪਾਸੇ ਇੱਕ ਓਂਕਾਰ ਅਤੇ ਸ਼ਿਵ ਦੇ ਸ਼ਿਵਲਿੰਗ ਦੇ ਨਾਲ ਗੁਰੂ ਨਾਨਕ ਸਾਹਿਬ ਦੀ ਬਾਣੀ, ਇਹਦੀ ਤਾਂ ਕੋਈ ਰੈਲੇਵੈਂਸ ਹੀ ਨਹੀਂ ਆਪਸ ਦੇ ਵਿੱਚ, ਅਤੇ ਫਿਰ ਨਹੀਂ ਬਹੁਤ ਰੈਲੇਵੈਂਸ ਹੈ। ਜਿਵੇਂ ਸੱਚਾ ਸੌਦਾ ਵਾਲਾ, ਉਹਨੇ ਆਪਣਾ ਨਾਂ ਰੱਖਿਆ ਗੁਰਮੀਤ ਰਾਮ ਰਹੀਮ ਸਿੰਘ, ਮਤਲਬ ਝੂਠੇ ਝੂਠ ਦੀ ਸਾਂਝ ਆ। ਹਾਂ, ਝੂਠ ਦੀ ਸਾਂਝ ਹੈ, ਸਾਰਿਆਂ ਨੂੰ ਆਪਣੇ ਵੱਲ ਅਟਰੈਕਟ ਕਰਨਾ, ਮਿਕਸ ਵੈਜੀਟੇਬਲ, ਮਿਕਸ ਵੈਜੀਟੇਬਲ, ਤਾਂ ਕਿ ਦੇਖੋ ਦੁਕਾਨਦਾਰੀ ਹੈ। ਅਸੀਂ ਇੱਕ ਗੱਲ ਬੜੀ ਸਪਸ਼ਟ ਸਮਝ ਲਈ ਹੈ, ਇਹ ਧਾਰਮਿਕ ਡੇਰੇ ਨਹੀਂ ਨੇ, ਇਹ ਦੁਕਾਨਦਾਰੀ ਹੈ। ਬਟ ਮੈਨੂੰ ਕਈ, ਅਤੇ ਦੁਕਾਨਦਾਰ ਨੂੰ ਤਾਂ ਹੁੰਦਾ ਹਰ ਤਰ੍ਹਾਂ ਦਾ ਗਾਹਕ ਆਵੇ, ਬਟ ਇਹ ਲੋਕ ਵੈਸੇ ਤਾਂ ਉਹਨਾਂ ਦੀ ਖੁਦ ਜਿਹੜੀ ਫੌਤ ਹੋਈ ਸੀਗੀ ਉਹ ਕੈਂਸਰ ਤੋਂ ਹੋਏ ਸੀਗੇ, ਪਰ ਉਹ ਕੈਂਸਰ ਸਪੈਸ਼ਲਿਸਟ ਮੰਨੇ ਜਾਂਦੇ ਨੇ, ਇਹ ਕਿਉਂ ਕਿ ਜਿਹੜਾ ਉਹਨਾਂ ਦੇ ਡੇਰੇ ਜਾਂਦਾ ਉਹਨਾਂ ਦੀ ਬਿਮਾਰੀਆਂ ਦੂਰ ਹੋ ਜਾਂਦੀਆਂ ਨੇ, ਦੁੱਖ ਦੂਰ ਹੋ ਜਾਂਦੇ ਨੇ, ਪੀਸ ਮਿਲਦਾ? ਪੀਸ ਤਾਂ ਆਪਣੇ ਅੰਦਰ ਹੈ, ਪੀਸ ਤਾਂ ਇਸ ਮਨ ਦੇ ਅੰਦਰ ਹੈ। ਓਕੇ, ਔਰ ਕਿਸੇ ਡੇਰੇ 'ਤੇ ਜਾਣ ਨਾਲ ਪੀਸ ਨਹੀਂ ਮਿਲ ਸਕਦਾ। ਤੁਹਾਡਾ ਜਿਹੜਾ ਵਿਸ਼ਵਾਸ ਹੈ, ਤੁਹਾਨੂੰ ਇੰਝ ਮਹਿਸੂਸ ਹੁੰਦਾ, ਇਹੀ ਭੁਲੇਖੇ ਨੇ ਜਿਹੜੇ ਹਰ ਇੱਕ ਡੇਰੇ ਦੇ ਉੱਤੇ ਪਾਏ ਜਾਂਦੇ ਨੇ। ਨਹੀਂ, ਉਹ ਕਹਿੰਦੇ ਉਹਨਾਂ ਦੇ ਇਹਨਾਂ ਦੇ ਭਗਤਾਂ ਨਾਲ ਜਦੋਂ ਮੇਰੀ ਗੱਲ ਹੋਈ, ਉਹ ਕਹਿੰਦੇ ਨੇ ਉਹਨਾਂ ਦਾ ਕੋਈ ਜਾਨ ਸੀ ਤਾਂ ਨਹੀਂ ਜਿਹੜਾ ਅੱਗੇ ਹੋਏ ਉਹਨਾਂ ਨੂੰ, ਉਹਨਾਂ ਦੀ ਕਲਟ ਨੂੰ ਕੰਟੀਨਿਊ ਕਰ ਰਿਹਾ, ਪਰ ਹਜੇ ਉਹ ਆਪਣੇ ਭਗਤਾਂ ਦੇ ਡ੍ਰੀਮਸ ਦੇ ਵਿੱਚ ਆਉਂਦੇ ਨੇ, ਜਦੋਂ ਉਹਨਾਂ ਦਾ ਨਾਂ ਲੈਂਦੇ ਨੇ ਅਤੇ ਉਹਨਾਂ ਦੇ ਸਾਰੇ ਕੰਮ ਕਰਾ ਦਿੰਦੇ ਨੇ, ਅਤੇ ਉਹਨਾਂ ਨੂੰ ਬੜਾ ਪੀਸ, ਬੜੀ ਗ੍ਰੈਟੀਫਿਕੇਸ਼ਨ ਫੀਲ ਹੁੰਦਾ, ਇਹ ਫਿਰ ਕਿਸ ਚੀਜ਼ ਹੈ? ਦੇਖੋ, ਗੱਲ ਇਹ ਹੈ, ਉਹ ਤਾਂ ਮੈਂ ਤੁਹਾਨੂੰ ਦੱਸਿਆ ਵੀ ਉਹਨਾਂ ਦੇ ਵਿਸ਼ਵਾਸ ਦੇ ਵਿੱਚੋਂ ਹੈ ਜੋ ਨਿਕਲ ਰਿਹਾ। ਓਕੇ, ਜਿਵੇਂ ਕੁੱਤਾ ਹੱਡੀ ਖਾਂਦਾ, ਹਾਂਜੀ,
ਤੇ ਲਹੂ ਤਾਂ ਉਹਦੇ ਆਪਣੇ ਮੂੰਹ ਚੋਂ ਨਿਕਲ ਰਿਹਾ ਹੁੰਦਾ, ਆਪਣੀ ਜੀਭ ਕੱਟੀ ਜਾਂਦੀ ਹੈ ਹੱਡੀ ਲੱਗਣ ਦੇ ਨਾਲ, ਤੇ ਉਹ ਬੜਾ ਸਵਾਦ ਲੈ ਕੇ ਖਾਂਦਾ ਕਿ ਮੈਨੂੰ ਹੱਡੀ ਦੇ ਵਿੱਚੋਂ ਲਹੂ ਨਿਕਲ ਰਿਹਾ, ਬੜਾ ਮਜ਼ਾ ਆ ਰਿਹਾ ਪੀਣ ਦਾ। ਉਹ ਆਪਣੀ ਸੋਚ ਜਿਹੜੀ ਹੈ ਉਹ ਆਪਣਾ ਖੂਨ ਹੀ ਪੀ ਰਿਹਾ, ਆਪਣਾ ਖੂਨ ਹੀ ਪੀ ਰਹੇ ਹੁੰਦੇ ਨੇ, ਹੋਰ ਕੁਛ ਨਹੀਂ, ਪ੍ਰਾਪਤ ਕੁਝ ਨਹੀਂ ਕਰਦੇ। ਉਹ ਕੁਝ ਸਮੇਂ ਦੀ ਇੱਕ ਤਸੱਲੀ ਹੁੰਦੀ ਹੈ ਮਨ ਨੂੰ। ਇੱਕ ਪਾਸੇ ਓਮ ਵਿੱਚ ਗੁਰੂ ਜੀ ਦੇ ਇੱਕ ਓਂਕਾਰ ਲਿਖਣਾ, ਸੋ ਇਟਸ ਅ ਬਲੈਸਡ ਫੇਮਸ ਐਕਟ। ਦੇਖੋ ਗੱਲ ਇਹ ਹੈ, ਇੰਡੀਆ ਜਿਹੜਾ ਹੈ ਇੱਕ ਡੈਮੋਕ੍ਰੇਟਿਕ ਕੰਟਰੀ ਹੈ, ਇੱਥੇ ਹਰ ਇੱਕ ਨੂੰ ਆਪਣੀ ਗੱਲ ਕਰਨ ਦਾ, ਆਪਣੇ ਤਰੀਕੇ ਨਾਲ ਜੀਣ ਦਾ ਅਧਿਕਾਰ ਹੈ। ਹਾਲੇ ਕਿ ਇਹ ਗਲਤ ਹੈ, ਬਿਲਕੁਲ ਗਲਤ ਹੈ, ਲੇਕਿਨ ਕਾਨੂੰਨ ਤੌਰ 'ਤੇ ਕਿਸੇ ਖਿਲਾਫ਼ ਕੋਈ ਐਸੀ ਕਾਰਵਾਈ ਨਹੀਂ ਕੀਤੀ ਜਾ ਸਕਦੀ। ਲੇਕਿਨ ਧਾਰਮਿਕ ਤੌਰ 'ਤੇ ਜੇ ਹੁਣ ਦਿੱਲੀ ਦੇ ਵਿੱਚ ਹੋ ਰਿਹਾ ਅਤੇ ਦਿੱਲੀ ਕਮੇਟੀ ਦਾ ਫਰਜ਼ ਬਣਦਾ ਹੈ ਕਿ ਜਿਹੜੇ ਕੰਮ ਉੱਥੇ ਗੁਰਮਤਿ ਵਿਰੋਧੀ ਹੋ ਰਹੇ ਨੇ ਉਹਨਾਂ ਨੂੰ ਬੰਦ ਕਰਾਉਣ ਲਈ ਉਪਰਾਲੇ ਕਰਨ। ਸ਼੍ਰੋਮਣੀ ਸੰਸਥਾਵਾਂ ਨੇ, ਇੱਥੇ ਸਾਡੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੋ ਗਈ, ਉੱਥੇ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੋ ਗਈ, ਉਹਨਾਂ ਦੇ ਫਰਜ਼ ਬਣਦੇ ਨੇ। ਲੇਕਿਨ ਉਹਨਾਂ ਦਾ ਕੰਮ ਤਾਂ ਜਿਹੜਾ ਸਿਰਫ ਇਹ ਹੈ ਵੀ ਗੁਰਦੁਆਰੇ ਦੀ ਮਾਇਆ ਜਿਹੜੀ ਹੈ ਉਹਦੇ ਵਿੱਚੋਂ ਕਿੰਨੀ ਕੁ ਆਪਾਂ ਸੰਭਾਲ ਸਕਦੇ ਹਾਂ, ਕਿੰਨੀ ਕੁ ਆਪਣੇ ਕੋਲ ਸੰਭਾਲ ਸਕਦੇ ਹਾਂ ਅਤੇ ਕਿੰਨੀ ਕੁ ਉੱਥੇ ਸੰਭਾਲ ਸਕਦੇ ਹਾਂ, ਉੱਥੇ ਤੱਕ ਰਹਿ ਗਿਆ। ਆਊਟ ਆਫ ਦੀ ਬੋਕਸ ਜਾ ਕੇ ਇੱਕ ਸਵਾਲ ਪੁੱਛ ਰਿਹਾ, ਹੁਣ ਤੁਸੀਂ ਪੰਥਕ ਅਸੈਂਬਲੀ ਦੇ ਵਿੱਚ ਵੀ ਤੁਸੀਂ ਪਾਰਟੀਸਪੇਟ ਕੀਤਾ ਸੀਗਾ, ਜੇ ਤੁਹਾਨੂੰ ਕਿਤੇ ਫੋਰਮ ਦੇ ਵਿੱਚ ਮੌਕਾ ਮਿਲਿਆ ਡੇਰਾਵਾਦ ਦਾ ਮੁੱਦਾ ਉਠਾਉਣ ਦਾ, ਜਿਵੇਂ ਸਾਊਥ ਦੇ ਵਿੱਚ ਕਰਨਾਟਕਾ ਦੇ ਵਿੱਚ ਇੱਕ ਐਂਟੀ ਸੁਪਰਸਟੀਸ਼ਨ ਲਾਅ ਦੀ ਗੱਲ ਚੱਲੀ, ਮਹਾਰਾਸ਼ਟਰਾ ਦੇ ਵਿੱਚ ਵੀ ਚੱਲੀ, ਅਤੇ ਕੁਛ ਹਿੰਦੂ ਰਾਈਟ ਵਿੰਗ ਵਾਲਿਆਂ ਨੇ ਜਿਹੜੇ ਟੈਰਰਿਸਟ ਸੀਗੇ ਉਹਨਾਂ ਨੇ ਉਹਨ ਐਕਟਿਵਿਸਟ ਨੂੰ ਮਾਰਤਾ, ਕਿ ਤੁਸੀਂ ਇਸ ਐਂਟੀ ਸੁਪਰਸਟੀਸ਼ਨ ਬਿੱਲ ਦੀ ਗੱਲ ਚੁੱਕੋਗੇ? ਦੇਖੋ ਗੱਲ ਹੈ, ਮੈਂ ਤਾਂ ਗੱਲ ਆ ਕਿਤਾਬ ਲਿਖ ਕੇ ਚੁੱਕ ਦਿੱਤੀ ਹੈ। ਕਿਤਾਬ ਇਹ ਆਪਣੇ ਆਪ ਦੇ ਵਿੱਚ ਸਮਾਜ ਦੇ ਵਿੱਚ ਮੈਂ ਇੱਕ ਇਨਕਲਾਬ ਲਿਆਉਣ ਦੀ ਕੋਸ਼ਿਸ਼ ਕੀਤੀ ਹੈ। ਮੈਂ ਇਹਦੇ ਵਿੱਚ ਆਪਣੇ ਵੱਲੋਂ ਇੰਨੀ ਜ਼ੁਰਤ ਨਾਲ ਲਿਖਿਆ ਕਿ ਬਹੁਤ ਸਾਰੇ ਲੋਕ ਨਾਰਾਜ਼ ਹੋ ਗਏ ਨੇ। ਨਹੀਂ ਤੁਸੀਂ ਲੀਗਲੀ ਕੁਝ ਕਰੋਗੇ ਕਿ ਐਂਟੀ ਸੁਪਰਸਟੀਸ਼ਨ ਲਾਅ ਬਿੱਲ ਆਵੇ ਜਾਂ ਕੁਝ ਪੰਜਾਬ ਅਸੈਂਬਲੀ ਦੇ ਵਿੱਚ? ਪੰਥਕ ਅਸੈਂਬਲੀ ਦੇ ਵਿੱਚ ਤਾਂ ਕੋਈ ਇਹੋ ਜਿਹੀ ਪਾਵਰ ਹੈ ਨਹੀਂ। ਓਕੇ, ਲੇਕਿਨ ਜੇ ਕੋਈ ਸਰਕਾਰ ਸਾਡੀ ਸੋਚ ਵਾਲੀ ਬਣ ਜਾਏ ਪੰਜਾਬ ਦੇ ਵਿੱਚ ਤੇ ਜ਼ਰੂਰ ਮੈਂ ਇਹ ਚਾਹਾਂਗਾ, ਔਰ ਮੈਂ ਉਹਨਾਂ ਨੂੰ ਇਸ ਗੱਲ ਵਾਸਤੇ ਬੇਨਤੀ ਵੀ ਕਰਾਂਗਾ। ਡੈਫੀਨੇਟਲੀ ਡੈਫੀਨੇਟਲੀ ਇਹ ਦੇਖੋ, ਅੱਜ ਇਹ ਡੇਰੇ ਜਿਹੜੇ ਨੇ ਨਾ ਸਿਰਫ ਸਿੱਖ ਕੌਮ ਦੇ ਨਹੀਂ, ਇਹ ਮਨੁੱਖੀ ਸਮਾਜ ਦੇ ਦੁਸ਼ਮਣ ਬਣੇ ਹੋਏ ਨੇ। ਤੁਸੀਂ ਯਕੀਨ ਮੰਨੋ ਕਿ 99% ਡੇਰਿਆਂ ਦੇ ਉੱਤੇ, ਬਲਕਿ ਮੈਂ 99% ਕਹਿ ਕੇ ਥੋੜ੍ਹੀ ਜਿਹੀ ਗੁੰਜਾਇਸ਼ ਛੱਡ ਦਿੱਤੀ ਹੈ, 100% ਡੇਰਿਆਂ ਦੇ ਉੱਤੇ ਸਿੱਖਾਂ ਦਾ ਮਾਨਸਿਕ ਸ਼ੋਸ਼ਣ ਹੋ ਰਿਹਾ। ਮੈਂ ਸਿੱਖਾਂ ਦਾ ਨਹੀਂ ਮਨੁੱਖਾਂ ਦਾ ਕਹਾਂਗਾ, ਮਾਨਸਿਕ ਸ਼ੋਸ਼ਣ ਹੋ ਰਿਹਾ, ਇਕਨੋਮਿਕ ਸ਼ੋਸ਼ਣ ਹੋ ਰਿਹਾ ਔਰ ਨੈਤਿਕ ਸ਼ੋਸ਼ਣ ਹੋ ਰਿਹਾ। ਸ਼ਾਇਦ ਹੀ ਕੋਈ ਐਸਾ ਡੇਰਾ ਹੋਵੇ ਜਿੱਥੇ ਧੀਆਂ ਭੈਣਾਂ ਦੀ ਪੱਤ ਨਹੀਂ ਲੁੱਟੀ ਜਾ ਰਹੀ। ਫਰਕ ਸਿਰਫ ਕਿੰਨਾ ਹੋ ਸਕਦਾ ਵੀ ਕਿਤੇ ਉੱਥੇ ਦਾ ਮੁਖੀ ਆਪ ਲੁੱਟ ਰਿਹਾ ਅਤੇ ਕਿਤੇ ਉਹਦੇ ਚੇਲੇ ਲੁੱਟ ਰਹੇ ਨੇ, ਬਸ ਇੰਨਾ ਫਰਕ। ਜੇ ਐਸਾ ਕੋਈ ਨਹੀਂ ਹੋਣਾ ਜਿੱਥੇ ਨਾ ਲੁੱਟਿਆ ਜਾਏ। ਇੱਥੇ ਤੁਸੀਂ ਗੱਲ ਹੋ ਗਈ ਪੂਰਨ ਗੁਰੂ ਡੰਬ ਦੀ, ਹੁਣ ਜਿਹੜੇ ਭੁਲੇਖਾ ਪਾਊ ਗੁਰੂ ਡੰਬ ਹੈਗੇ ਨੇ ਉਹਨਾਂ ਬਾਰੇ ਥੋੜ੍ਹਾ ਦੱਸੋ। ਦੇਖੋ ਭੁਲੇਖਾ ਪਾਊ ਗੁਰੂ ਡੰਬ ਦੇ ਵਿੱਚ ਪੰਜਾਬ ਦੇ ਵਿੱਚ ਬਹੁਤ ਨੇ, ਉਹਨਾਂ ਨੂੰ ਗਿਣਨਾ ਤਾਂ ਬੜਾ ਔਖਾ ਹੈ, ਲੇਕਿਨ ਦੋ ਤਿੰਨ ਜਿਹੜੇ ਨੇ ਉਹ ਪ੍ਰਮੁੱਖ ਨੇ ਜੀ, ਜਿਵੇਂ ਮਸਤੁਆਣੇ ਵਾਲਾ ਡੇਰਾ, ਅਤਰ ਸਿੰਘ ਵਾਲਾ। ਅਸਲ ਦੇ ਵਿੱਚ ਇਹ ਭੁਲੇਖਾ ਪਾਊ ਗੁਰੂ ਡੰਬ ਜਿਹੜਾ ਨਾ ਉਹ ਸ਼ੁਰੂ ਉੱਥੋਂ ਹੋਇਆ, ਅਤਰ ਸਿੰਘ ਮਸਤੁਆਣੇ ਵਾਲੇ ਤੋਂ। ਓਕੇ, ਅਤਰ ਸਿੰਘ ਮਸਤੁਆਣੇ ਵਾਲਾ ਜਿਹੜਾ ਹੈ ਇਹ ਫੌਜ ਦੇ ਵਿੱਚ ਸੀ, ਉਹਦੇ ਨਾਲ ਇਹ ਜੋੜ ਦਿੱਤਾ ਗਿਆ ਕਿ ਇਹ ਨਾਮ ਸਿਮਰਨ ਕਰ ਰਹੇ ਸੀਗੇ ਅਤੇ ਉਹਨਾਂ ਦੀ ਅਟੈਂਡੈਂਸ ਕੀ ਹੋਰ ਲਾ ਗਿਆ। ਬਸ ਬਸ ਬਸ, ਉਹ ਇੱਕ ਇਹਦੇ ਬਾਰੇ ਨਹੀਂ, ਕਈਆਂ ਦੇ ਬਾਰੇ। ਔਰ ਤੁਹਾਨੂੰ ਬੜੀ ਹੈਰਾਨਗੀ ਹੋਏਗੀ ਕਿ ਤਕਰੀਬਨ 13-14 ਪੁਰਾਤਨ ਇਸ ਜਿਹੜੇ ਅਖੌਤੀ ਸਾਧ ਨੇ ਇਹ ਫੌਜ ਦੇ ਵਿੱਚੋਂ ਆਏ ਨੇ। ਈਸ਼ਰ ਸਿੰਘ ਹੋਣੀ ਵੀ ਫੌਜ, ਈਸ਼ਰ ਸਿੰਘ ਫੌਜ ਦੇ ਵਿੱਚ ਸੀ, ਕਰਮ ਸਿੰਘ ਹੋਤੀ ਮਰਦਾਨ ਫੌਜ ਦੇ ਵਿੱਚ ਸੀ, ਇੱਕ ਅਤਰ ਸਿੰਘ ਘੁਲਸ ਵਾਲਾ ਉਹ ਫੌਜ ਦੇ ਵਿੱਚ ਸੀ। ਇਹ 13-14 ਜਿਹੜੇ ਨੇ ਫੌਜ ਦੇ ਵਿੱਚੋਂ ਆਏ ਨੇ ਔਰ ਇਹਨਾਂ ਨੂੰ ਭੇਜਿਆ ਗਿਆ ਇਸ ਕੰਮ ਵਾਸਤੇ ਕਿ ਸਿੱਖਾਂ ਦੇ ਹੱਥੋਂ ਕਿਰਪਾਨ ਛੁਡਾ ਕੇ ਅਤੇ ਮਾਲਾ ਫੜਾ ਦਿਓ। ਓਕੇ, ਸਟੂਜ ਬਣਾ ਕੇ ਅੰਗਰੇਜ਼ ਗੌਰਮੈਂਟ ਨੇ ਵੇਖ ਲਿਆ ਸੀ ਕਿ ਸਿੱਖਾਂ ਦੀ ਤਾਕਤ ਜਿਹੜੀ ਹੈ ਨਾ ਉਹ ਗੁਰੂ ਗ੍ਰੰਥ ਸਾਹਿਬ ਹੈ ਅਤੇ ਇਹਨਾਂ ਦਾ ਪੰਜ ਕਕਾਰੀ ਸਰੂਪ ਹੈ। ਉਹਨਾਂ ਨੇ
ਕਿਰਪਾਨ ਦੀ ਵਜ੍ਹਾ ਤੇ ਮਾਲਾ ਫੜਾਉਣ ਵਾਸਤੇ ਤੇ ਗੁਰੂ ਗ੍ਰੰਥ ਸਾਹਿਬ ਤੋਂ ਤੋੜ ਕੇ ਬੰਦੇ ਦੀ ਪੂਜਾ ਕਰਾਉਣ ਵਾਸਤੇ ਇਹਨਾਂ ਲੋਕਾਂ ਨੂੰ ਭੇਜਿਆ। ਨੰਦ ਸਿੰਘ ਉਹਨਾਂ ਦਾ ਬੜਾ ਨਾਮ ਲਿੱਤਾ ਜਾਂਦਾ, ਨੰਦ ਸਿੰਘ ਨਾਨਕ ਸਰ ਉਹਨਾਂ ਤੋਂ ਚੱਲਿਆ, ਉਹ ਤੇ ਉਹਨਾਂ ਤੋਂ ਪੁਰਾਣਾ ਹੈ ਮੇਰੇ ਖਿਆਲ, ਮਸਤੂ ਉਹਨਾਂ ਤੋਂ ਪੁਰਾਣਾ ਹੈ ਸ਼ਾਇਦ। ਨਹੀਂ ਇਹ ਤਕਰੀਬਨ ਇੱਕੋ ਜਿਹੇ ਸਮੇਂ ਦੇ ਉੱਤੇ ਹੋਣ ਚ ਆਏ ਨੇ, ਬਲਕਿ ਨਾਨਕ ਸਰ ਬਾਅਦ ਦੇ ਵਿੱਚ ਆਉਂਦੇ ਚ ਆਇਆ। ਨਾਮ ਨਾਲ ਬਾਣੀ ਨਾਲ ਜੋੜਿਆ ਲੋਕਾਂ ਨੂੰ, ਇੱਕ ਇਹਨਾਂ ਨੇ ਨਵਾਂ ਪਾਠ ਵੀ ਸਟਾਰਟ ਕੀਤਾ ਸੰਪਟ ਪਾਠ। ਚਲੋ ਹੁਣ ਤੁਸੀਂ ਸੰਪਟ ਪਾਠ ਦੀ ਗੱਲ ਕੀਤੀ ਹੈ ਤੇ ਮੈਂ ਉਹਦੀ ਗੱਲ ਕਰਾਂ। ਤੁਸੀਂ ਕਹਿੰਦੇ ਹੋ ਬਾਣੀ ਨਾਲ ਜੋੜਿਆ, ਨਾਮ ਨਾਲ ਜੋੜਿਆ, ਹਾਂਜੀ ਹਾਂਜੀ, ਤੁਹਾਨੂੰ ਪਤਾ ਸੰਪਟ ਪਾਠ ਕੀ ਹੈ? ਹਰ ਇੱਕ ਸ਼ਬਦ ਤੋਂ ਬਾਅਦ ਇੱਕ ਸ਼ਬਦ ਪੜਿਆ ਜਾਂਦਾ, ਇੱਕ ਪੰਕਤੀ ਜਾਂ ਇੱਕ ਸ਼ਬਦ ਪੜਿਆ ਜਾਂਦਾ। ਹਾਂਜੀ, ਕੀ ਗੁਰੂ ਸਾਹਿਬਾਨ ਨੂੰ ਨਹੀਂ ਸੀ ਪਤਾ ਵੀ ਇਹਦੀ ਜ਼ਿਆਦਾ ਮਹੱਤਤਾ? ਜੇ ਇਹਦੀ ਜ਼ਿਆਦਾ ਮਹੱਤਤਾ ਹੁੰਦੀ ਤੇ ਗੁਰੂ ਸਾਹਿਬ ਸਾਰਾ ਗੁਰੂ ਗ੍ਰੰਥ ਸਾਹਿਬ ਹੀ ਸੰਪਟ ਲਾ ਕੇ ਲਿਖ ਦਿੰਦੇ, ਜਾਂ ਕਿਤੇ ਸਾਨੂੰ ਇਹ ਹੁਕਮ ਕਰ ਜਾਂਦੇ ਕਿ ਜੀ ਇਹ ਸੰਪਟ ਪਾਠ ਕਰਨਾ। ਗੁਰੂ ਪਾਤਸ਼ਾਹ ਨੇ ਤਾਂ ਕਿਹਾ ਨਹੀਂ, ਸਾਰੀ ਗੁਰਬਾਣੀ ਦੇ ਵਿੱਚ ਕਿਤੇ ਨਹੀਂ ਆਉਂਦਾ। ਇਹਨਾਂ ਨੇ ਆਪਣੀ ਨਵੀਂ ਕਾਢ ਕੱਢ ਲਈ, ਇਹ ਮੰਤਰ ਜਾਪ ਕਰਾਇਆ ਜਾ ਰਿਹਾ। ਇਹ ਵੀ ਅੰਡਾ ਮੀਟ ਦੇ ਬੜੇ ਖਿਲਾਫ਼ ਨੇ? ਨਹੀਂ, ਉਹ ਤਾਂ ਜਿੰਨੇ ਡੇਰੇ ਨੇ ਉਹ ਅੰਡਾ ਮੀਟ ਦੇ ਖਿਲਾਫ਼ ਨੇ, ਕਿਉਂਕਿ ਉਹਦੇ ਨਾਲ ਦੁਕਾਨਦਾਰੀ ਚੱਲਦੀ ਹੈ। ਓਕੇ, ਲੋਕ ਸੋਚਦੇ ਨੇ ਬੜੇ ਪਵਿੱਤਰ ਨੇ। ਓਕੇ, ਪਵਿੱਤਰਤਾ ਹੋਰ ਕਈ ਤਰ੍ਹਾਂ ਦੀ ਹੈ। ਹੁਣ ਜਿਵੇਂ ਨਾਨਕ ਸਰੀਏ ਜਿਹੜੇ ਨੇ, ਇਹ ਵੀ ਵਿਆਹ ਨਹੀਂ ਕਰਾਉਂਦੇ। ਹਾਂਜੀ, ਹਾਂ, ਅਤਰ ਸਿੰਘ ਮਸਤੂਆਣੇ ਵਾਲਾ ਜਿਹੜਾ, ਉਹਨੇ ਵੀ ਵਿਆਹ ਨਹੀਂ ਸੀ ਕਰਾਇਆ। ਓਕੇ, ਲੋਕ ਕਹਿੰਦੇ ਨੇ ਕਿੱਡੇ ਪਵਿੱਤਰ ਜੀਵਨ ਸੀ ਜੀ, ਉਹਨਾਂ ਵਿਆਹ ਨਹੀਂ ਕਰਾਇਆ। ਗੁਰੂ ਗ੍ਰੰਥ ਸਾਹਿਬ ਦੇ ਵਿੱਚ 35 ਸ਼ਖਸੀਅਤਾਂ ਦੀ ਬਾਣੀ ਹੈ, 35 ਦੇ 35 ਗ੍ਰਸਥੀ ਨੇ, ਜਿਨ੍ਹਾਂ ਦੀ ਬਾਣੀ ਉਚਾਰਨ, ਜਿਹਨਾਂ ਦੀ ਬਾਣੀ ਪ੍ਰਚਾਰ ਰਹੇ ਨੇ ਉਹ ਗ੍ਰਸਥੀ, ਉਹ ਸਾਰੇ ਗ੍ਰਸਥੀ ਨੇ। 6 ਗੁਰੂ ਸਾਹਿਬ ਆਪਣੇ 10 ਗੁਰੂ ਸਾਹਿਬਾਨ ਦੇ ਵਿੱਚੋਂ ਇੱਕ ਸਵਾਏ ਸਿਰਫ ਗੁਰੂ ਹਰਕਿਸ਼ਨ ਸਾਹਿਬ, ਕਿਉਂਕਿ ਉਹਨਾਂ ਦੀ ਬਹੁਤ ਛੋਟੀ ਉਮਰ ਦੇ ਵਿੱਚ ਚਲੇ ਗਏ, ਬਾਕੀ ਸਾਰੇ ਗ੍ਰਸਥੀ ਸਨ। ਫਿਰ ਤਾਂ ਗੁਰੂ ਨਾਨਕ ਤਾਂ ਪਵਿੱਤਰ ਨਾ ਹੋਏ। ਜੇ ਪਵਿੱਤਰਤਾ ਦਾ ਇਹ ਪੈਰਾਮੀਟਰ ਹੈ ਕਿ ਵਿਆਹ ਨਾ ਕਰਾਇਆ ਹੋਵੇ, ਤੇ ਫਿਰ ਤੇ ਗੁਰੂ ਸਾਹਿਬਾਨ ਤੇ ਕੋਈ ਪਵਿੱਤਰ ਨਾ ਹੋਏ, ਫਿਰ ਇਹ ਲੋਕ ਜਿਹੜੇ ਪਵਿੱਤਰ ਹੋ ਗਏ। ਇਹ ਐਡਾ ਵੱਡਾ ਭੁਲੇਖਾ ਜਿਹੜਾ, ਲੇਕਿਨ ਇਹ ਦੁਨੀਆਂ ਨੂੰ ਵਿਖਾਉਣ ਦੇ ਵਾਸਤੇ ਉਹ ਕਰਮ ਜਿਨ੍ਹਾਂ ਨੂੰ ਸਮਾਜ ਸਮਝ ਰਿਹਾ, ਬਜਾਏ ਇਹ ਸਮਝਾਉਣ ਦੇ ਕਿ ਕੁਦਰਤ ਦਾ ਬਣਾਇਆ ਹੋਇਆ ਅਸੂਲ ਹੈ, ਇਹਦੇ ਵਿੱਚ ਹਰ ਚੀਜ਼ ਜਿਹੜੀ ਹੈ ਉਹ ਨੋਨ ਵੈਜੀਟੇਰੀਅਨ ਹੈ। ਜਿਸ ਵੇਲੇ ਗੁਰੂ ਨਾਨਕ ਪਾਤਸ਼ਾਹ ਨੇ ਇੱਕ ਨਿਰਣਾ ਕਰ ਦਿੱਤਾ, ਮਾਸ ਮਾਸ ਕਰ ਮੂਰਖ ਝਗੜਾ, ਗਿਆਨ ਧਿਆਨ ਨਹੀਂ ਜਾਣਾ, ਕੌਣ ਮਾਸ ਕੌਣ ਸਾਗ ਕਹਾਵੇ, ਕਿਸ ਮੈਂ ਪਾਪ ਸਮਾਣਾ। ਇਹਨਾਂ ਨੂੰ ਕਿਉਂ ਨਹੀਂ ਸਮਝ ਆਉਂਦੀ ਇਹ ਗੱਲ? ਨਹੀਂ, ਇਹਨਾਂ ਨੂੰ ਸਮਝ ਇਸ ਕਰਕੇ ਨਹੀਂ ਆਉਂਦੀ, ਇਹਦੇ ਨਾਲ ਦੁਕਾਨਦਾਰੀ ਇਹਨਾਂ ਦੀ ਬੰਦ ਹੁੰਦੀ ਹੈ। ਉਹ ਜਿਹੜਾ ਅੰਧ ਵਿਸ਼ਵਾਸੀ ਲੋਕ ਨੇ ਜਿਨ੍ਹਾਂ ਨੂੰ ਇਹਨਾਂ ਨੇ ਭਰਮਾਇਆ ਹੋਇਆ, ਉਹ ਉਹਨਾਂ ਦੇ ਭਰਮ ਜਾਲ ਦੇ ਜਿਹੜਾ ਵਿੱਚ ਫਿੱਟ ਨਹੀਂ ਬੈਠਦਾ ਇਹਨਾਂ ਦਾ ਸਿਸਟਮ। ਚਲੋ ਤੁਸੀਂ ਜਿਹੜੇ ਰਾਧਾ ਸਵਾਮੀ, ਇੱਕ ਗੱਲ ਜਿਹੜੀ ਹੈ ਨਾ ਉਹਨੂੰ ਤੁਸੀਂ ਮੇਨ ਸਮਝੋ। ਹਾਂਜੀ, ਇਹ ਕੋਈ ਵੀ ਧਰਮ ਦਾ ਡੇਰਾ ਨਹੀਂ ਹੈ, ਇਹ ਸਾਰੀ ਦੁਕਾਨਦਾਰੀ ਹੈ, ਬਿਜ਼ਨਸ ਹੈ। ਉਸ ਬਿਜ਼ਨਸ ਨੂੰ ਲੋਕਾਂ ਨੂੰ ਅਟਰੈਕਟ ਕਰਨ ਲਈ, ਗਾਹਕ ਨੂੰ ਅਟਰੈਕਟ ਕਰਨ ਲਈ ਜੋ ਮਾਲ ਵਿਕਦਾ ਉਹ ਵੇਚਣਾ। ਜੇ ਉੱਥੇ ਇਹ ਵਿਕਦਾ ਕਿ ਮਾਸ ਨਾ ਖਾਓ ਤਾਂ ਉਹ ਵੇਚਣਾ, ਜੇ ਵਿਕਦਾ ਸ਼ਰਾਬ ਨਾ ਪੀਓ ਉਹ ਵੇਚਣਾ। ਜਿੰਨੇ ਅੱਜ ਪੰਜਾਬ ਦੇ ਵਿੱਚ ਡੇਰੇ ਨੇ, ਜੇ ਇਹ ਧਰਮ ਦਾ ਪ੍ਰਚਾਰ ਕਰ ਰਹੇ ਹੋਣ ਤਾਂ ਅੱਜ ਇੱਕ ਵੀ ਸਿੱਖ ਪਤਿਤ ਨਾ ਹੋਵੇ ਪੰਜਾਬ ਦੇ ਵਿੱਚ। ਜਿੰਨੇ ਅੱਜ ਇਹ ਡੇਰੇ ਨੇ ਪੰਜਾਬ ਦੇ ਵਿੱਚ, ਅਗਰ ਇਹ ਸਾਰੇ ਧਰਮ ਦਾ ਪ੍ਰਚਾਰ ਕਰ ਰਹੇ ਹੋਣ ਤਾਂ ਅੱਜ ਇੱਕ ਵੀ ਨਸ਼ਾ ਨਾ ਹੋਵੇ ਪੰਜਾਬ ਦੇ ਵਿੱਚ। ਪੰਜਾਬ ਨੂੰ ਬੋਲਿਆ ਅੱਜ ਪੰਜਾਬ ਦੇ ਵਿੱਚ ਜਿਹੜੀ ਨਸ਼ਿਆਂ ਦੀ ਇੰਨੀ ਨਦੀ ਵਗ ਰਹੀ ਹੈ, ਸ਼ਰਾਬ ਦੀ ਤੇ ਹੋਰ ਨਸ਼ਿਆਂ ਦੀ, ਉਹ ਕਿਉਂ ਵਗ ਰਹੀ ਹੈ ਜੇ ਇਹ ਸਾਰੇ ਧਰਮ ਦਾ ਪ੍ਰਚਾਰ ਕਰ ਰਹੇ ਨੇ? ਤੇ ਇਹਨਾਂ ਦੇ ਕੋਲ ਜਿਹੜੇ ਤੁਸੀਂ ਜਿਹੜੇ ਭੁਲੇਖਾ ਪਾਉ ਵਾਲੇ ਹੈਗੇ ਨੇ, ਇਹਨਾਂ ਕੋਲ ਤੇ ਜਥੇਦਾਰ ਵੀ ਜਾਂਦੇ ਨੇ, ਪੰਥ ਦੀ ਵੱਡੀ ਵੱਡੀ ਸ਼ਕਤੀ ਸ਼ਖਸੀਅਤਾਂ ਵੀ ਜਾਂਦੀਆਂ ਨੇ, ਇਹਦੀ ਕੀ ਵਜ੍ਹਾ? ਫਿਰ ਇਹਨਾਂ ਤੋਂ ਪ੍ਰਫੁੱਲਤ ਹੋਣ ਦੀ ਕੀ ਵਜ੍ਹਾ? ਇਹਨਾਂ ਪ੍ਰਫੁੱਲਤ ਹੋਣ ਦੀ ਵਜ੍ਹਾ ਤਾਂ ਦੋਨਾਂ ਦੀ ਸੇਮ ਹੈ, ਉਹਦੇ ਕੋਈ ਫਰਕ ਨਹੀਂ। ਜਥੇਦਾਰ ਜਾ ਕੇ ਇਹਨਾਂ ਨੂੰ ਹੋਰ ਮਾਨਤਾ ਦੇ ਦਿੰਦੇ ਨੇ ਕਿ ਨਹੀਂ ਜੀ ਇਹ ਵੀ ਸਿੱਖ ਧਰਮ ਦਾ ਅੰਗ ਨੇ, ਇਹ ਵੀ ਸਿੱਖੀ ਦਾ ਪ੍ਰਚਾਰ ਕਰ ਰਹੇ ਨੇ। ਸਿੱਖੀ ਦੇ ਪ੍ਰਚਾਰ ਦੇ ਨਾਂ ਦੇ ਉੱਤੇ ਹੀ ਸਿੱਖੀ ਦਾ ਬੇੜਾ ਗਰਕ ਕੀਤਾ ਜਾ ਰਿਹਾ ਇਹਨਾਂ ਲੋਕਾਂ ਵੱਲੋਂ। ਜਿਹੜਾ ਸੰਤ ਸਮਾਜ ਹੈ, ਬੇਸਿਕਲੀ ਜਿੰਨਾ ਸੰਤ ਸਮਾਜ ਹੈ, ਇਹ ਸਿੱਖੀ ਦੇ ਪ੍ਰਚਾਰ ਦੇ ਨਾਂ ਦੇ ਉੱਤੇ ਸਿੱਖੀ ਦਾ ਬੇੜਾ ਗਰਕ ਕੀਤਾ ਜਾ ਰਿਹਾ। ਮਤਲਬ ਜੇ ਇਹਨਾਂ ਨੂੰ ਅਸੀਂ ਸੱਪ ਸਮਾਜ ਕਹਿ ਦਈਏ ਤਾਂ ਗਲਤ ਨਹੀਂ ਹੋਏਗਾ? ਸਭ ਤੋਂ ਪਹਿਲਾਂ ਤੇ ਮੈਂ ਆਪਣੀ ਕਿਤਾਬ ਦੇ ਵਿੱਚ ਵੀ ਉਹ ਦਿੱਤਾ, ਸੰਤ ਸ਼ਬਦ ਦੀ ਜਿਹੜੀ ਹੈ ਨਾ ਸਾਰੀ ਦੁਰਵਰਤੋਂ ਕੀਤੀ ਗਈ ਹੈ। ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੇ ਵਿੱਚ ਜਿੰਨਾ ਵੀ ਸੰਤ ਸ਼ਬਦ ਸਿੰਗੂਲਰ ਆਉਂਦਾ, ਇੱਕ ਵਚਨ ਆਉਂਦਾ, ਉਹ ਸਾਰਾ ਜਾਂ ਅਕਾਲ ਪੁਰਖ ਵਾਸਤੇ ਆਉਂਦਾ ਜਾਂ ਗੁਰੂ ਵਾਸਤੇ ਆਉਂਦਾ।
ਜਾਂ ਸੰਗਤ ਵਾਸਤੇ ਆਉਂਦਾ? ਸੰਗਤ ਵਾਸਤੇ ਆਉਂਦਾ ਜਿਸਲੇ ਬਹੁਵਚਨ ਆਉਂਦਾ, ਬਹੁਵਚਨ ਐਡਜੈਕਟਿਵ ਫਾਰਮ, ਬਹੁਵਚਨ ਆਉਂਦਾ ਤਾਂ ਸੰਗਤ ਵਾਸਤੇ ਆਉਂਦਾ। ਜੀ ਜੀ, ਕੋਈ ਸਿਸਟਮ ਨਹੀਂ। ਇੱਕ ਮੇਨ ਫਰਕ ਨੂੰ ਸਮਝਣਾ, ਹਾਂਜੀ, ਇਵਨ ਗੁਰੂ ਨਾਨਕ ਸਾਹਿਬ ਪੀਰੀਅਡ ਵੀ ਦੇਖੀਏ 239 ਸਾਲ ਦਾ, ਸਾਨੂੰ ਕੋਈ ਸੰਤ ਨਹੀਂ ਮਿਲਦਾ। ਮੈਂ ਹੋਰ ਤੁਹਾਨੂੰ ਤੁਸੀਂ ਦੱਸਣਾ, ਗੁਰੂ ਨਾਨਕ ਪਾਤਸ਼ਾਹ ਨੇ ਆ ਕੇ ਵੇਖਿਆ ਕਿ ਮਨੁੱਖੀ ਸਮਾਜ ਦਾ ਸਭ ਤੋਂ ਵੱਡਾ ਕਾਨ ਜਿਹੜਾ ਉਹ ਪੁਜਾਰੀ ਸ਼੍ਰੇਣੀ ਕਰ ਰਹੀ ਹੈ ਉਸ ਵੇਲੇ ਜਿਹੜੇ। ਔਰ ਗੁਰੂ ਨਾਨਕ ਪਾਤਸ਼ਾਹ ਨੇ ਤਿੰਨ ਕੌਮਾਂ, ਤਿੰਨਾਂ ਦੀ ਪੁਜਾਰੀ ਸ਼੍ਰੇਣੀ ਨੂੰ ਰਿਜੈਕਟ ਕੀਤਾ ਜਿਹੜੀਆਂ ਇੰਡੀਆ ਦੇ ਵਿੱਚ ਸਨ। ਗੁਰੂ ਨਾਨਕ ਪਾਤਸ਼ਾਹ ਨੇ ਕਾਦੀ ਕੂੜ ਬੋਲ ਮਲ ਖਾਏ, ਬਾਹਮਣ ਨਾਵੇ ਜੀਆਂ ਕਾਏ, ਜੋਗੀ ਜੁਗਤ ਨਾ ਜਾਣੇ ਅੰਧ, ਤਿੰਨੇ ਉਜਾੜੇ ਕਾ ਬੰਧ। ਇਹ ਤਿੰਨੇ ਮਨੁੱਖੀ ਸਮਾਜ ਦੇ ਉਜਾੜੇ ਦਾ ਕਾਰਨ ਬਣੇ ਹੋਏ ਨੇ, ਸਾਧਨ ਬਣੇ ਹੋਏ ਨੇ। ਉਸ ਵੇਲੇ ਯੋਗ ਮਤ ਅਤੇ ਹਿੰਦੂ ਸਨਾਤਨੀ ਮਤ ਇਹ ਅਲੱਗ ਅਲੱਗ ਸਨ। ਇਸ ਕਰਕੇ ਬਾਹਮਣ ਜਿਹੜਾ ਸਨਾਤਨੀ ਮਤ ਦਾ ਲੀਡਰ ਸੀ, ਯੋਗ ਮਤ ਦਾ ਯੋਗੀ ਸੀ। ਅੱਜ ਇਹ ਦੋਨੋਂ ਰਲ ਕੇ ਜਿਹੜੇ ਨੇ ਉਹ ਹਿੰਦੂ ਕੌਮ ਇੱਕ ਕੌਮ ਬਣ ਗਈ। ਫਿਰ ਦੋ ਅਲੱਗ ਅਤੇ ਤਿੰਨ ਸਨ ਅਤੇ ਤਿੰਨਾਂ ਦਾ ਹੀ ਨਾਂ ਲੈ ਕੇ ਸਤਿਗੁਰੂ ਨੇ ਜਿਹੜੇ ਨਾ ਤਿੰਨਾਂ ਨੂੰ ਰਿਜੈਕਟ ਕੀਤਾ। ਅੱਜ ਉਹੀ ਪੁਜਾਰੀ ਸ਼੍ਰੇਣੀ ਜਿਹੜੀ ਹੈ ਇਹਨਾਂ ਦਾ ਰੂਪ ਧਾਰ ਕੇ ਜਿਹੜੀ ਹੈ ਉਹ ਸਿੱਖ ਕੌਮ ਦੇ ਵਿੱਚ ਆ ਗਈ, ਜਿਨ੍ਹਾਂ ਬਾਰੇ ਬਾਬਾ ਕਬੀਰ ਜੀ ਨੇ ਕਿਹਾ ਸੀ, ਗਜ ਸਾਢੇ ਤੈ ਤੈ ਧੋਤੀਆਂ ਤੇਰੇ ਪਾਇਣ ਤੱਗ, ਗਲੀ ਜਿਨ੍ਹਾਂ ਜਪ ਮਾਲੀਆਂ ਲੋਟੇ ਹੱਥ ਨਿਬੱਗ, ਇਹ ਹਰ ਕੇ ਸੰਤ ਨਾ ਆਖੀਐ ਬਨਾਰਸ ਕੇ ਠੱਗ। ਉਹ ਬਨਾਰਸ ਦੇ ਠੱਗ ਜਿਹੜੇ ਨੇ ਉਹਨਾਂ ਨੇ ਸਿਰਫ ਰੂਪ ਬਦਲ ਲਿਆ, ਉਹਨਾਂ ਨੇ ਗੋਲ ਪੱਗ ਬੰਨ ਲਈ, ਚਿੱਟਾ ਚੋਲਾ ਪਾ ਲਿਆ ਅਤੇ ਮੌਲਾਂ 'ਤੇ ਅਜੇ ਵੀ ਪੰਜਾਬ ਕੀ ਫਿਰਦੇ ਨੇ, ਉਹ ਪੰਜਾਬ ਦੇ ਠੱਗ ਹੋ ਗਏ ਹੁਣ ਹੈ। ਬਨਾਰਸ ਦੇ ਠੱਗ ਹੀ ਨੇ ਪੰਜਾਬ ਦੇ ਉੱਤੇ ਲੁੱਟਣ ਲਈ, ਕਬਜ਼ਾ ਕਰਨ ਲਈ ਜਿਹੜੇ ਨੇ ਉਹ ਇੱਥੇ ਇਕੱਠੇ ਹੋਏ ਹੋਏ ਨੇ ਜੀ। ਸੋ ਤੁਸੀਂ ਓਵਰਆਲ ਤੁਸੀਂ ਇਸ ਬੁੱਕ ਨੂੰ ਤੁਸੀਂ ਕਿਵੇਂ ਕੰਕਲੂਡ ਕਰਦੇ ਹੋ ਖਾਲਸਾ ਪੰਥ ਬਨਾਮ ਡੇਰਾਵਾਦ ਨੂੰ? ਦੇਖੋ ਜੀ, ਮੈਨੂੰ ਅਜੇ ਤੱਕ ਤਾਂ ਜਿੰਨੇ ਵੀ ਪੜ੍ਹੀ ਹੈ ਉਹਨੇ ਮੈਨੂੰ ਟੈਲੀਫੋਨ ਵੀ ਕੀਤੇ ਨੇ ਅਤੇ ਵਧਾਈਆਂ ਵੀ ਦਿੱਤੀਆਂ ਨੇ, ਧਮਕੀਆਂ ਵੀ ਆਈਆਂ। ਧਮਕੀਆਂ ਆਉਣਾ ਵੀ ਸੁਭਾਵਿਕ ਹੈ, ਕਿਉਂਕਿ ਮੈਂ ਇਹਦੇ ਲਿਖਣ ਦੇ ਵਿੱਚ ਨਾ ਕੋਈ ਡਰ ਰੱਖਿਆ ਅਤੇ ਨਾ ਕੋਈ ਸ਼ਰਮ ਰੱਖੀ ਹੈ। ਜੋ ਸੱਚ ਸੀ, ਮੈਨੂੰ ਇੱਕ ਗੱਲ ਸਿਰਫ ਯਾਦ ਰੱਖੀ ਹੈ ਕਿ ਸੱਚ ਕੀ ਬਾਣੀ ਨਾਨਕ ਆਖਿਆ, ਸੱਚ ਸੁਣਾਏ ਸੀ ਸੱਚ ਕੀ ਬੇਲਾ, ਤੋ ਸਾਰਾ ਸੱਚ ਕਹਿਣ ਦੀ ਕੋਸ਼ਿਸ਼ ਕੀਤੀ ਹੈ। ਉਹ ਸੱਚ ਜਿਹੜਾ ਉਹ ਹੁਣ ਕੌੜਾ ਬੜਾ ਲੱਗਦਾ, ਜੇ ਸੱਚ ਨੂੰ ਮੰਨਣ ਵਾਲੇ ਜਿਹੜੇ ਨੇ, ਜਿਹੜੇ ਸੱਚ ਦੇ ਨੇੜੇ ਨੇ, ਉਹਨਾਂ ਨੂੰ ਮਿੱਠਾ ਲੱਗਦਾ, ਉਹ ਟੈਲੀਫੋਨ ਕਰਕੇ ਵਧਾਈ ਦਿੰਦੇ ਨੇ, ਅਤੇ ਜਿਨ੍ਹਾਂ ਨੂੰ ਕੌੜਾ ਲੱਗਦਾ ਉਹ ਧਮਕੀਆਂ ਦਿੰਦੇ ਨੇ ਜੀ। ਅਤੇ ਮੇਰਾ ਆਖਰੀ ਸਵਾਲ, ਜਿਹੜੇ ਤੋਂ ਤੁਸੀਂ ਹੁਣ ਪੰਥਕ ਅਸੈਂਬਲੀ ਆ, ਕਿਸੇ ਵੀ ਤੁਹਾਨੂੰ ਫੋਰਮ 'ਚ ਮੌਕਾ ਮਿਲੇਗਾ, ਤੁਸੀਂ ਅਜੇ ਗੱਲ ਕਰ ਰਹੇ ਸੀਗੇ ਕਿ ਅਸੀਂ ਪੰਥਕ ਅਸੈਂਬਲੀ ਦੇ ਸੰਤ ਸਮਾਜ ਨੂੰ ਵੀ ਨਾਲ ਲੈ ਕੇ ਚੱਲਣ ਨੂੰ ਤਿਆਰ ਹੈ ਫੋਰ ਅ ਬਰੋਡਰ ਪਰਸਪੈਕਟਿਵ, ਕੌਮ ਨੂੰ ਵਧੀਆ ਇੱਕ ਬਰੋਡਰ ਪਰਸਪੈਕਟਿਵ ਦੇਣ ਲਈ, ਅਤੇ ਜੇ ਤਾਂ ਇਹਨਾਂ ਨੇ ਇੰਨਾ ਨੁਕਸਾਨ ਕੀਤਾ, ਭੁਲੇਖਾ ਗੁਰੂ ਡੰਬ ਹੈਗੇ ਨੇ, ਭੁਲੇਖਾ ਪਾਓ ਗੁਰੂ ਡੰਬ, ਤੁਹਾਨੂੰ ਲੱਗਦਾ ਇਹਨਾਂ ਨੂੰ ਨਾਲ ਲੈ ਕੇ ਜਾਣਾ, ਇਨਕਲੂਸਿਵ ਵੈਸਟ ਵਾਲੀ ਪੋਲਿਸੀ ਲੈ ਕੇ ਚੱਲਣਾ ਠੀਕ ਰਹੇਗਾ? ਉਹਦੇ ਵਿੱਚ ਇਸ ਤਰ੍ਹਾਂ ਗੁਰੂ ਨਾਨਕ ਪਾਤਸ਼ਾਹ ਨੇ ਹਰ ਚੀਜ਼ ਨੂੰ ਡਾਇਲੋਗ ਦੇ ਨਾਲ ਸੋਲਵ ਕੀਤਾ, ਜਿੱਥੇ ਗਏ ਨੇ ਜਾ ਕੇ ਡਾਇਲੋਗ ਕੀਤਾ, ਸਿੱਧਾ ਕੋਲ ਗਏ ਨੇ ਸਿੱਧਾ ਨਾਲ ਜਾ ਕੇ ਗੋਸ਼ਟ ਕੀਤੀ ਹੈ ਜੀ, ਗੋਸ਼ਟੀ ਦਾ ਮਤਲਬ ਹੈ ਡਿਬੇਟ ਕੀਤੀ, ਡਿਸਕ ਕੀਤੀ। ਔਰ ਸਿੱਖੀ ਦਾ ਸਿਧਾਂਤ ਹੀ ਹੈ, ਉਹ ਗਲਤ ਰਾਹ 'ਤੇ ਪਏ ਹੋਏ ਨੇ, ਉਹਨਾਂ ਦੇ ਗਲਤ ਰਾਹ ਦੀ ਜਿਹੜਾ ਸਾਦਾ ਮੈਂ ਖੋਲ੍ਹ ਕੇ ਜਿਹੜਾ ਕਿਤਾਬ ਦੇ ਵਿੱਚ ਲਿਖ ਦਿੱਤਾ, ਲੇਕਿਨ ਮੈਂ ਆਸ ਕਰਦਾ ਮੈਂ ਕਿ ਉਹ ਬਜਾਏ ਇਹਨੂੰ ਨੈਗੇਟਿਵ ਲੈਣ ਦੇ ਉਹ ਪੋਜ਼ਿਟਿਵ ਲੈਣ, ਅਤੇ ਉਹ ਆਪਣੇ ਘਰ ਵਾਪਸ ਆ ਜਾਣ। ਅੱਜ ਇਹੀ ਲੋਕ ਅਗਰ ਗੁਰਮਤਿ ਦਾ ਸਹੀ ਪ੍ਰਚਾਰ ਕਰਨਾ ਸ਼ੁਰੂ ਕਰ ਦੇਣ ਤਾਂ ਕੌਮ ਵਾਸਤੇ ਇੱਕ ਅਸੈਟ ਬਣ ਸਕਦੇ ਨੇ। ਅਸੀਂ ਬਿਲਕੁਲ ਨਹੀਂ ਚਾਹੁੰਦੇ ਕੌਮ ਦੇ ਵਿੱਚ ਵੰਡੀਆਂ ਪੈਣ, ਅਸੀਂ ਬਿਲਕੁਲ ਨਹੀਂ ਚਾਹੁੰਦੇ ਕੌਮ ਦੇ ਵਿੱਚ ਪਾੜ ਪਵੇ, ਸਿਰਫ ਸਿਧਾਂਤਕ ਜਿਹੜੇ ਗਲਤ ਗੱਲਾਂ ਹੋ ਰਹੀਆਂ ਨੇ ਉਹ ਠੀਕ ਹੋ ਜਾਣ, ਅਤੇ ਉਹਦੇ ਵਾਸਤੇ ਲੀਕ ਖਿੱਚ ਦੇਣੀ ਉਹ ਠੀਕ ਨਹੀਂ। ਕਿਸੇ ਨਾਲ ਵੀ ਗੱਲ ਕਰਨ ਲਈ ਤਿਆਰ ਹਾਂ, ਕਿਸੇ ਨਾਲ ਵੀ ਡਾਇਲੋਗ ਕਰਨ ਲਈ ਤਿਆਰ ਹਾਂ, ਬਸ਼ਰਤੇ ਕਿ ਉਹ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੀ ਕਸਵੱਟੀ ਦੇ ਉੱਤੇ ਗੱਲ ਕਰਨਾ ਚਾਹੁੰਦਾ ਹੋਵੇ ਔਰ ਪਿਆਰ ਨਾਲ ਬੈਠ ਕੇ ਗੱਲ ਕਰਨਾ ਚਾਹੁੰਦਾ ਹੋਵੇ। ਹੁਣ ਜਿਹੜਾ ਸਾਡੀ ਕੌਮ 'ਚ ਅੱਜ ਮਾਹੌਲ ਚੱਲ ਰਿਹਾ ਗੁੰਡਾਗਰਦੀ ਵਾਲਾ, ਜਿਹੜੇ ਉਹ ਗੁੰਡਾਗਰਦੀ ਵਾਲੇ ਨੇ ਉਹਨਾਂ ਨਾਲ ਤਾਂ ਗੱਲ ਕਰਨ ਦਾ ਫਾਇਦਾ ਕੋਈ ਨਹੀਂ, ਲੇਕਿਨ ਪੰਥਕ ਅਸੈਂਬਲੀ ਜਿਹੜਾ ਹੈ, ਕਿਉਂਕਿ ਇੱਕ ਸੰਘ ਦੀ ਅਸੈਂਬਲੀ ਸੀ ਔਰ ਮੇਰੇ ਵੱਲੋਂ ਤਾਂ ਸੱਦੀ ਨਹੀਂ ਸੀ ਗਈ, ਜਿਵੇਂ ਉਹਨਾਂ ਨੇ ਮੈਨੂੰ ਸੱਦਿਆ, ਉਹ ਮੈਨੂੰ ਸੱਦਣ ਦਾ ਹੱਕ ਹੈ ਅਤੇ ਉਹਨਾਂ ਨੂੰ ਵੀ ਸੱਦਣ ਦਾ ਉਹਨਾਂ ਨੂੰ ਹੱਕ ਹੈ।
ਤੇ ਉਹ ਡਾਇਲੋਗ ਜਿਹੜਾ ਹੋਣਾ ਚਾਹੀਦਾ ਪੰਥਕ ਅਸੈਂਬਲੀ ਤੋਂ। ਮੈਂ ਇਸ ਕਰਕੇ ਖੁਸ਼ ਹਾਂ ਕਿ ਇਹਨੇ ਇੱਕ ਡਾਇਲੋਗ ਦੀ ਪ੍ਰਕਿਰਿਆ ਜਿਹੜੀ ਹੈ ਨਾ ਉਹ ਸ਼ੁਰੂ ਕਰ ਦਿੱਤੀ ਹੈ ਕਾਂਗਰਸ। ਇਹ ਲਾਸਟ ਜਿਹੜੀ ਲਾਸਟ ਅਸੈਂਬਲੀ ਹੋਈ ਇਹਦੇ ਵਿੱਚ ਤੇ ਇਹਨਾਂ ਦਾ ਆਈ ਥਿੰਕ ਕੋਈ ਪਾਰਟਿਸਪੇਸ਼ਨ ਨਹੀਂ ਸੀਗਾ। ਨਹੀਂ ਜੀ, ਕਈ ਆਏ ਹੋਏ ਸਨ, ਸੰਤ ਸੇਵਾ ਸਿੰਘ ਇੱਧਰੋਂ ਹੁਸ਼ਿਆਰਪੁਰ ਦੇ ਨੇੜੇ ਦੇ ਨੇ, ਕੀ ਨਾਂ ਜਗ੍ਹਾ ਦਾ ਮੈਨੂੰ ਧਿਆਨ ਨਹੀਂ ਆ ਰਿਹਾ, ਉਹ ਆਇਆ ਹੋਇਆ ਸੀ। ਦੈਨ ਦਮਦਮੀ ਟਕਸਾਲ ਦੇ ਇੱਕ ਧੜੇ ਦੇ ਬਾਬਾ ਭਾਈ ਰਾਮ ਸਿੰਘ ਉਹ ਆਏ ਹੋਏ ਸਨ। ਦਮਦਮੀ ਟਕਸਾਲ ਨੂੰ ਇਹਨਾਂ ਨੇ ਜਿਹੜਾ ਧੂਮੇ ਵਾਲਾ ਗਰੁੱਪ ਹੈ ਉਹਨੂੰ ਨਹੀਂ ਸੀ ਸੱਦਿਆ, ਬਾਦਲ ਦੇ ਧੜੇ ਨੂੰ ਨਹੀਂ ਸੀ ਸੱਦਿਆ ਅਤੇ ਇੱਕ ਧੂਮਾ ਦੇ ਧੜੇ ਨੂੰ ਨਹੀਂ ਸੀ ਸੱਦਿਆ, ਬਾਕੀ ਸਾਰਿਆਂ ਨੂੰ ਸੱਦਿਆ ਸੀ। ਔਰ ਉਹ ਰਾਮ ਸਿੰਘ ਹੋਰੀ ਆਏ ਹੋਏ ਸਨ। ਔਰ ਦੇਖੋ ਉਹਨਾਂ ਨੇ ਸਾਡੀ ਗੱਲ ਸੁਣੀ, ਅਸੀਂ ਉਹਨਾਂ ਦੀ ਗੱਲ ਸੁਣੀ ਹੈ, ਇੱਕ ਬੜੀ ਚੰਗੀ ਗੱਲ ਹੈ ਕਿ ਅਸੀਂ ਇੱਕ ਦੂਜੇ ਨੂੰ ਜਿਹੜਾ ਘੱਟੋ ਘੱਟ ਸੁਣਿਆ। ਔਰ ਇਸ ਤਰ੍ਹਾਂ ਇਹ ਡਾਇਲੋਗ ਵੱਧ ਕੇ ਜਿਹੜਾ ਇਹ ਦੂਰੀਆਂ ਜਿਹੜੀਆਂ ਦੂਰ ਕੀਤੀਆਂ ਜਾ ਸਕਦੀਆਂ ਨੇ। ਮੇਨ ਗੱਲ ਤਾਂ ਇਹ ਹੈ ਕਿ ਜੇ ਅਸੀਂ ਸਾਰੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੇ ਆਧਾਰ ਦੇ ਉੱਤੇ ਹੀ ਗੱਲ ਕਰਨੀ ਸ਼ੁਰੂ ਕਰ ਦਈਏ, ਸਾਰੇ ਵਖਰੇਵੇਂ ਖਤਮ ਹੋ ਜਾਣਗੇ। ਵਧੀਆ ਤੁਸੀਂ ਕਹੀਏ ਕਿ ਅਸੀਂ ਗੁਰੂ ਗ੍ਰੰਥ ਸਾਹਿਬ ਦੀ ਜੇ ਬਾਣੀ ਦੇ ਆਧਾਰ 'ਤੇ ਅਸੀਂ ਚੱਲੀਏ ਤਾਂ ਸਾਡੇ ਸਾਰੇ ਡਿਫਰੈਂਸਿਸ ਖਤਮ ਹੋ ਜਾਣਗੇ। ਬਾਕੀ ਚੰਗੇ ਡੈਮੋਕ੍ਰੈਟਿਕ ਪ੍ਰੋਸੈਸ ਦੇ ਵਿੱਚ ਡਿਸਕਸ਼ਨ, ਡਿਬੇਟ, ਡੈਸੈਂਟ ਹੋਣਾ ਜ਼ਰੂਰੀ ਹੈ, ਤਾਂ ਹੀ ਅਸੀਂ ਅੱਗੇ ਵੱਧ ਸਕਦੇ ਹਾਂ। ਖਾਲਸਾ ਜੀ, ਅਖੀਰ 'ਚ ਕੀ ਕਹਿਣਾ ਚਾਹੋਗੇ? ਮੈਂ ਜਿਹੜੇ ਡੇਰੇਦਾਰ ਨੇ ਉਹਨਾਂ ਨੂੰ ਕੁਛ ਨਹੀਂ ਕਹਿਣਾ ਚਾਹੁੰਦਾ, ਕਿਉਂਕਿ ਉਹਨਾਂ ਦਾ ਤਾਂ ਧੰਦਾ ਹੈ। ਓਕੇ, ਅੱਜ ਉਹ ਜਿਹੜੇ ਸਾਨੂੰ ਟੈਲੀਫੋਨ ਕਰਕੇ ਗਾਲਾਂ ਵੀ ਕੱਢਦੇ ਨੇ ਨਾ, ਉਹ ਇਸ ਕਰਕੇ ਕਰਦੇ ਨੇ, ਉਹਨਾਂ ਦੇ ਧੰਦੇ ਦੇ ਉੱਤੇ ਚੋਟ ਪੈ ਰਹੀ ਹੈ, ਉਹਨਾਂ ਦੀ ਦੁਕਾਨ ਬੰਦ ਹੁੰਦਾ, ਉਹਨਾਂ ਨੂੰ ਡਰ ਲੱਗ ਰਿਹਾ। ਸਿੱਖਾਂ ਨੂੰ ਕਹਿਣਾ ਚਾਹਾਂਗਾ, ਕੌਮ ਨੂੰ ਕਹਿਣਾ ਚਾਹਾਂਗਾ, ਆਪਣੇ ਵੀਰਾਂ ਭੈਣਾਂ ਨੂੰ ਕਹਿਣਾ ਚਾਹਾਂਗਾ, ਗੁਰੂ ਗ੍ਰੰਥ ਸਾਹਿਬ ਦੀ ਬਾਣੀ ਆਪ ਪੜ੍ਹੋ। ਗੁਰੂ ਦੇ ਵਿੱਚ ਅਤੇ ਸਿੱਖ ਦੇ ਵਿੱਚ ਕੋਈ ਵਿਚੋਲਾ ਨਹੀਂ, ਅਕਾਲ ਪੁਰਖ ਅਤੇ ਸਿੱਖ ਦੇ ਵਿੱਚ ਗੁਰੂ ਵਿਚੋਲਾ ਹੈ, ਗੁਰੂ ਅਕਾਲ ਪੁਰਖ ਨਾਲ ਮਿਲਾਉਣ ਵਾਲਾ, ਲੇਕਿਨ ਗੁਰੂ ਅਤੇ ਸਿੱਖ ਦੇ ਵਿੱਚ ਕੋਈ ਵਿਚੋਲਾ ਨਹੀਂ। ਇਹ ਪੁਜਾਰੀ ਸ਼੍ਰੇਣੀ ਹੈ ਜਿਹੜੀ ਵਿੱਚ ਆ ਗਈ ਹੈ, ਜਿਹਨੂੰ ਸਤਿਗੁਰੂ ਨੇ ਬਾਹਰ ਕੱਢਿਆ ਸੀ, ਜਿਸ ਤੋਂ ਮਨੁੱਖਤਾ ਨੂੰ ਆਜ਼ਾਦ ਕਰਾਇਆ ਸੀ, ਇਹ ਫਿਰ ਉਹੀ ਮਾਨਸਿਕ ਗੁਲਾਮੀ ਦੀਆਂ ਜ਼ੰਜੀਰਾਂ ਕੌਮ ਦੇ ਉੱਤੇ ਪਾ ਰਹੇ ਨੇ। ਅੱਜ ਸਿੱਖ ਕੌਮ ਮਾਨਸਿਕ ਗੁਲਾਮ ਹੋ ਰਹੀ ਹੈ ਇਹਨਾਂ ਦੀ, ਔਰ ਜਿਹੜੀ ਕੌਮ ਮਾਨਸਿਕ ਤੌਰ 'ਤੇ ਗੁਲਾਮ ਹੋ ਜਾਏ ਉਹ ਫਿਰ ਸਰੀਰਕ ਤੌਰ 'ਤੇ ਵੀ ਬਹੁਤਾ ਸਮਾਂ ਆਜ਼ਾਦ ਨਹੀਂ ਰਹਿੰਦੀ। ਜੇ ਮਾਨਸਿਕ ਗੁਲਾਮੀ ਆ ਗਈ ਫਿਰ ਸਰੀਰਕ ਗੁਲਾਮੀ ਵੀ ਆ ਜਾਂਦੀ ਹੈ। ਇਹ ਕੌਮ ਨੂੰ ਬੜੀ ਮੁਸ਼ਕਲ ਨਾਲ ਆਜ਼ਾਦ ਕਰਾਇਆ, ਇਹਨਾਂ ਲੋਕਾਂ ਦੀ ਵਜ੍ਹਾ ਕਰਕੇ ਦੁਬਾਰਾ ਜਿਹੜੀ ਇਹ ਗੁਲਾਮੀ ਆਏਗੀ। ਕਿਰਪਾ ਕਰਕੇ ਸਿਰਫ ਅਤੇ ਸਿਰਫ ਗੁਰੂ ਗ੍ਰੰਥ ਸਾਹਿਬ ਦੇ ਲੜ ਲੱਗੋ, ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨੂੰ ਆਪ ਪੜ੍ਹੋ, ਵਿਚਾਰੋ ਅਤੇ ਉਹਨੂੰ ਜੀਵਨ 'ਚ ਅਪਣਾਓ। ਸਭ ਤੋਂ ਵੱਡਾ ਸੰਤ ਗੁਰੂ ਗ੍ਰੰਥ ਸਾਹਿਬ ਹੈ, ਹੋਰ ਕਿਸੇ ਦੇ ਕੋਲ ਜਾਣ ਦੀ ਸਾਨੂੰ ਲੋੜ ਨਹੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਿਊਰੋ ਰਿਪੋਰਟ, ਸਿੱਖ ਨਿਊਜ਼ ਐਕਸਪ੍ਰੈਸ। ਜੇਕਰ ਤੁਹਾਨੂੰ ਸਾਡਾ ਇਹ ਉਪਰਾਲਾ ਚੰਗਾ ਲੱਗਾ ਹੈ ਤਾਂ ਇਸ ਨੂੰ ਲਾਈਕ ਕਰੋ, ਸ਼ੇਅਰ ਕਰੋ ਅਤੇ ਸਾਡੇ ਯੂਟਿਊਬ ਚੈਨਲ ਨੂੰ ਸਬਸਕ੍ਰਾਈਬ ਕਰੋ।